सिद्धू मूसेवाले की रैली ते आए हैं ना तो साडा वीर थोड़ा इमोशनल हो गया। इस नाल गल करते हैं भाजी तुसी ये दसो सानू थानू इनका दुख खाते है सिद्धू मूसेवाले भाजी मैं जिंदगी च पहली बार बंदे नूं मिला मैं काम करने वाला बंदा मैं वधिया ऑलराउंडर बंदा मैं काम करदा इंग्लैंड दे विच वधिया गल भाई जदों तो दुख दा मैनूं पता लगा मैं अज तक मेरा प्रूव कर मैं काम ते नहीं जाण दिया फिर दिल ही नहीं करदा यार काम करन नूं काम मैं कद लई करा ये बंदे ने एक कुछ बनना सी कोई साडे लई करना सी ये नहीं रहा सी की करना इत्थे ते यही है सोचदी सोच सरकारां इदां करना किसी ने कख नहीं कीता कई पहला सुखबीर बादल गैंगस्टर दसदे आ दसदे उन्हां दे मां प्यो दे चरनी पै ने कख नहीं कीता इनाम बनवाया दीप सिद्धू नाल भी यही हाल होया ना भाजी सेम यही बंदे आ सेम यही है यही बंदे आ ये चढ़दे सलाम नूं कदे चढ़दे बंदे नूं बर्दाश्त नहीं कर सकदे कि बंदे दी चढ़ाई हो रही है ये चढ़ाई नूं मरवाउणा चाहुंदे ने साडे पंजाबियां च यही सोच मारी है कि साढ़े 250,000 शहीद मुंडा कराया अपनी गवर्नमेंट ने ਉਹਦੇ ਵੀ ਕੀ ਵਿਚਾਰ ਆ ਕਿ ਜੂਨ ਦਾ ਮਹੀਨਾ ਚੜਿਆ ਆ 250,000 ਨੌਜਵਾਨ ਨਸਲ ਖੁਸ਼ੀ ਕੀਤੀ ਇਹਨਾਂ ਨੇ ਆਪਣੇ ਮੁੰਡੇ ਨੌਜਵਾਨ ਯੰਗਸਟਰ ਜਿਹੜੇ ਸੀਗੇ ਪੰਜਾਬ ਦੇ ਕੈਮਰੇ ਗਾੜੀ ਆ ਗਏ ਇਹ ਨਹੀਂ ਗੱਲ ਕਹਿੰਦਾ ਮੈਂ ਕੋਈ ਬੜੀ ਵੱਡੀ ਗੱਲ ਕਹਿ ਚਲਾ ਜਾਂ ਮੈਂ ਕਿਸੇ ਦਾ ਮੈਂ ਖਾਸ ਮੇਰੇ ਉਹਦਾ ਮਾਂ ਪਿਓ ਦੀ ਮੈਂ ਕੁਝ ਵੀ ਨਹੀਂ ਉਹਦੇ ਗਾੜੀ ਮੇਰੀ ਜ਼ਿੰਦਗੀ ਸੁਪਨਾ ਸੀ ਤਾਂ ਮਾਂ ਪਿਓ ਦੇ ਮੈਂ ਕੁਝ ਕਰ ਸਕਾਂ ਜੇ ਰੱਬ ਨੇ ਮਿਹਰ ਕੀਤੀ ਜ਼ਰੂਰ ਕਰੂੰਗਾ ਜੇ ਨਾ ਹੋਇਆ ਤਾਂ ਰੱਬ ਵੇਖਦਾ ਯਾਰ ਮੈਂ ਕੁਝ ਨਹੀਂ ਕਰ ਸਕਿਆ ਅੱਜ ਤੱਕ ਆਪਣੇ ਮਾਂ ਪਿਓ ਲਈ ਮੈਂ ਇੱਥੇ ਪੈਸੇ ਕਮਾਉਣਾ ਵਧੀਆ ਇਹ ਬੰਦਾ ਹੀ ਸੋਚਦਾ ਇੰਗਲੈਂਡ ਤੋਂ ਇੰਡੀਆ ਜਾਂ ਮੈਂ ਪੈਸੇ ਕਮਾਣਾ ਪੈਸੇ ਨਾਲ ਮਤਲਬ ਨਹੀਂ ਸੀ ਕਿਸੇ ਦਾ ਧੀ ਪੁੱਤ ਮਰਵਾ ਦੋ ਉਹ ਮਿਹਨਤ ਵਾਲਾ ਬੰਦਾ ਆਪਣੇ ਸਿਰ ਤੇ ਆਪ ਖੜਾ ਸੀ ਲੋਕਾਂ ਸੋਚਿਆ ਨਹੀਂ ਲੋਕ ਬਣਾਉਣ ਵਾਲੇ ਆਪਣੇ ਬੰਦੇ ਸਾਡੇ ਘਰ ਚੋਂ ਸਲਾਹ ਦੇ ਕੇ ਉਹਨੂੰ ਦੋਨਾਂ ਚੋਂ ਮਰਵਾਇਆ ਉਹਨਾਂ ਭੈਣ ਚੋਦਾਂ ਨੇ ਮੱਝ ਵੀ ਇੱਕ ਠੋਕ ਕੇ ਇਹਨਾਂ ਨੂੰ ਦੋਨਾਂ ਚੋਂ ਇੱਕ ਨੇ ਮਰਾਇਆ ਕਿਉਂਕਿ ਸਾਰੀ ਵੀਡੀਓ ਚੈੱਕ ਕਰੋ ਯਾਰ ਅਸੀਂ ਨਿਆਣੇ ਅਸੀਂ ਰੋਜ਼ ਕੰਮ ਕਰਦੇ ਦੁਨੀਆ ਵੇਨੇ ਪਿੱਛੇ ਤਾਂ ਗਵਰਨਮੈਂਟ ਆਉਂਦਾ ਨਾ ਤੁਹਾਨੂੰ ਇਹੀ ਲੱਗਦਾ ਗਵਰਨਮੈਂਟ ਪਿੱਛੇ ਤੇ ਭਾਜੀ ਪੈਸਾ ਮਰਵਾਦ ਤੁਹਾਨੂੰ ਪੈਸੇ ਲਈ ਮਰਵਾਇਆ ਗਵਰਨਮੈਂਟ ਬਣਾਉਣਾ ਮੈਂ ਖੁਦ ਕਹਿਣਾ ਸੁਖਬੀਰ ਬਾਦਲ ਨੇ ਮਰਵਾਇਆ ਮੈਂ ਖੁਦ ਮੂੰਹ ਤੇ ਕਹਿਣਾ ਭਾਜੀ ਇੰਨਾ ਬੰਦਾ ਚੰਗਾ ਹੈ ਨਾ ਮੈਂ ਸੋਚ ਵੀ ਨਹੀਂ ਸਕਦਾ ਉਹਦੇ ਬਾਰੇ ਨਾਲ ਹੀ ਗੱਲ ਹੀ ਕਰ ਸਕਦਾ ਮੈਂ ਚਲੋ ਵੀਰੇ ਭਾਜੀ ਉਹਨੂੰ ਇੱਕ ਵਾਰੀ ਸਿਰਫ 15 ਮਿੰਟ ਤੋਂ 20 ਮਿੰਟ ਤੱਕ ਮਿਲਿਆ ਇਹ ਬੰਦੇ ਨੂੰ ਬਾਈ ਗੱਡੀ ਆਏ ਕਰਕੇ ਮੇਰੇ ਘਰ ਦੇ ਲੱਗੇ ਰਹਿੰਦੀ ਹੈ ਗੋਲਡ ਕਰਦੀ ਗੱਡੀ ਨੂੰ ਉਹ ਸਿਰਫ 15 ਮਿੰਟ ਮੇਰੇ ਘਰੇ ਮਰਨਾ ਗਿਆ ਸੀ ਉਹ ਮੈਨੂੰ ਗੱਲ ਤੇ ਅਜੇ ਦੁੱਖ ਲੱਗਦਾ ਕਿ ਬੰਦਾ ਕਿੱਦਾਂ ਦਾ ਸੀ ਦਿਲ ਬਹੁਤ ਵੱਡਾ ਸੀ ਉਹਨੇ ਮੈਨੂੰ ਇੱਕੋ ਗੱਲ ਆ ਵੱਡਾ ਤੂੰ ਮੇਰੇ ਤੋਂ ਆਂਦਾ ਬਾਈ ਕੋਈ ਗੱਲ ਨਹੀਂ ਮੈਂ ਕਹਿੰਦੀ ਬਾਈ ਤੇਰਾ ਨਾਂ ਆਂਦਾ ਨਾਂ ਨਹੀਂ ਮੈਂ ਫਿਰ ਵੀ ਤੇਰੇ ਆ ਤੁਹਾਡੇ ਵਰਗਾ ਹੀ ਆਂਦਾ ਕਿੰਨਾ ਦੁੱਖ ਲੱਗਦਾ ਬਾਈ ਆਪਾਂ ਇੱਕ ਸਿੰਘ ਹੋ ਗਏ ਸਰਦਾਰਾਂ ਦੇ ਮੁੰਡੇ ਪਰ ਮੈਂ ਸਰਦਾਰ ਨਹੀਂ ਹੈਗਾ ਮੈਂ ਸਰਦਾਰਾਂ ਦਾ ਮੁੰਡਾ ਜ਼ਰੂਰ ਹੈ ਪਰ ਉਹਨੇ ਤਾਂ ਆਪਣਾ ਇੱਜ਼ਤ ਮਾਨ ਰੱਖਿਆ ਪੱਗ ਬੰਨ ਕੇ ਰੱਖੀ ਸਹੀ ਗੱਲ ਆ ਸਭ ਤੋਂ ਵੱਡਾ ਦੁੱਖ ਇਹ ਲੱਗਾ ਕਿ ਸਾਡੇ ਨੂੰ ਇਹ ਚੀਜ਼ ਬਚੀ ਨਹੀਂ ਚਲੋ ਵੀਰੇ ਅੱਜ ਅਸੀਂ ਤੇ ਹੁਣ ਇੱਥੇ ਕੈਂਡਲ ਮਾਰਚ ਤੇ ਆਏ ਆ ਅਸੀਂ ਹਨਾ ਇਕੱਠੇ ਹੈਗੇ ਆ ਅਸੀਂ ਸਾਰੇ ਜਾਣੇ ਇਸ ਨੂੰ ਯਾਦ ਕਰਦੇ ਆ ਕਿ ਉਹਦੀ ਸੋਚ ਸੀ ਉਹਨੂੰ ਅਸੀਂ ਭਾਜੀ ਸੋਚ ਤੇ ਅੱਜ ਵੀ ਪੈਰਾ ਦਵਾਂਗੇ ਜੀ ਮੈਂ ਰੱਬ ਮੇਰ ਕਰੇ ਮੈਂ ਵਾਲ ਜ਼ਰੂਰ ਰੱਖੂਗਾ ਮੈਂ ਜ਼ਰੂਰ ਰੱਖੂਗਾ ਮੈਂ ਬਹਿਰਾ ਕਰਕੇ ਕੈਮਰੇ ਗੱਡੀ ਚੱਲਾਂ ਮੈਂ ਵਾਲ ਜ਼ਰੂਰ ਰੱਖੂਗਾ ਮੈਂ ਸਰਦਾਰ ਬਣਨਾ ਚਾਹੁੰਦਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਚੰਗਾ ਵੀਰੇ ਥੈਂਕ ਯੂ ਅਸੀਂ ਤੇ ਇਹੀ ਜਾਣਨਾ ਚਾਹੁੰਦੇ ਹਾਂ ਕਿ ਉਹ ਬਹੁਤ ਅੱਛਾ ਬੱਚਾ ਸੀ ਬਹੁਤ ਨਾਈਸ ਸਿੰਗਰ ਸੀ ਇਹੋ ਜਿਹਾ ਬੱਚਾ ਕਦੀ ਦੁਬਾਰਾ ਨਹੀਂ ਆ ਸਕਦਾ ਔਰ ਉਹਨੇ ਸੱਚ ਲਈ ਆਵਾਜ਼ ਚੁੱਕੀ ਔਰ ਅੱਲਾਹ ਅਲ ਹੱਕ ਹੈ ਇੱਕ ਦਿਨ ਅੱਲਾਹ ਇਹਦਾ ਬਦਲਾ ਜ਼ਰੂਰ ਲਏਗਾ ਉਹਨੇ ਸ਼ਹਾਦਤ ਪਾਈ ਹੈ ਤੁਸੀਂ ਪਾਕਿਸਤਾਨ ਦੇ ਰਹਿਣ ਵਾਲੇ ਆ ਪਾਕਿਸਤਾਨ ਦੇ ਕਾਫੀ ਪਾਕਿਸਤਾਨੀ ਸਾਨੂੰ ਮਿਲੇ ਆ ਬਹੁਤ ਜ਼ਿਆਦਾ ਮਿਲੇ ਆ ਉਹਨਾਂ ਨੂੰ ਬਹੁਤ ਦੁੱਖ ਆ ਇੱਕ ਹੀ ਨਹੀਂ ਪਾਕਿਸਤਾਨ ਕਿਉਂਕਿ ਉਹ ਹੱਕ ਸੱਚ ਤੇ ਸੀ ਸੱਚਾ ਬੱਚਾ ਸੀ ਔਰ ਉਹਦੇ ਮਾਪਿਓ ਲਈ ਸਾਰੀ ਦੁਨੀਆ ਲਈ ਕਿੰਨਾ ਵੱਡਾ ਲੋਸ ਹੈ ਕੋਈ ਨਹੀਂ ਸਮਝ ਸਕਦਾ ਤੁਹਾਨੂੰ ਲੱਗਦਾ ਹੈ ਪੋਲੀਟੀਕਲ ਅਸੈਸੀਨੇਸ਼ਨ ਸੀ ਕਿ ਤੁਹਾਨੂੰ ਮਾਰਿਆ ਗਿਆ ਬਿਲਕੁਲ ਇਹੀ ਲੱਗ ਰਿਹਾ ਹੈ ਦੇਖਣੇ ਵੀ ਤੇ ਸਭ ਲੋਕ ਇਹੀ ਦੇਖਦੇ ਪਏ ਨਾ ਕਿ ਹੁਣ ਸਿੱਖ ਇਸ ਟਾਈਮ ਪੰਜਾਬ ਵਿੱਚ ਸਾਰੇ ਇੰਡੀਆ ਵਿੱਚ ਵੀ ਉਹ ਸਾਰੇ ਧਰਮਾਂ ਦੇ ਹੱਕਾਂ ਵਾਸਤੇ ਖੜਦੇ ਆ ਪਤਾ ਕੀ ਉਹ ਪਹਿਲੇ ਦੀਪ ਸਿੱਧੂ ਉੱਠਿਆ ਸੀ ਉਹਦੇ ਲਈ ਵੀ ਇਹ ਸਭ ਕੁਝ ਹੋਇਆ ਉਹ ਕੱਲੇ ਸਿੱਖਾਂ ਵਾਸਤੇ ਨਹੀਂ ਉੱਠੇ ਸੀ ਉਹ ਸਾਰੇ ਮੁਸਲਮਾਨ ਕਿੰਨੇ ਵੀ ਸਾਡੇ ਇੰਡੀਆ ਵਿੱਚ ਮੁਸਲਮਾਨ ਰਹਿੰਦੇ ਆ ਸਾਰਿਆਂ ਦੇ ਹੱਕਾਂ ਵਾਸਤੇ ਇਹਨਾਂ ਨੇ ਵੀ ਪਾਕਿਸਤਾਨ ਖਾਲਿਸਤਾਨ ਦੇ ਬਾਰੇ ਬੋਲਦਾ ਸੀ ਇਹ ਵੀ ਖਾਲਿਸਤਾਨ ਦੇ ਬਾਰੇ ਬੋਲਦਾ ਸੀ ਸਭ ਨੂੰ ਤੇ ਇਹੀ ਲੱਗ ਰਿਹਾ ਬਾਕੀ ਅੱਲਾ ਬਿਹਤਰ ਜਾਣਦਾ ਹੈ ਲੇਕਿਨ ਹੱਕ ਸੱਚ ਦੇ ਨਾਲ ਸੀ ਇੱਕ ਦਿਨ ਉਹਨੂੰ ਜ਼ਰੂਰ ਇਸ ਚੀਜ਼ ਦਾ ਪਤਾ ਲੱਗੇਗਾ ਜਿਹਦੇ ਮਾਰਿਆ ਉਹਨੇ ਨਾ ਹੱਕ ਕੀਤਾ ਪਰ ਅੱਲਾ ਅਲ ਹੱਕ ਇਹਦਾ ਬਦਲਾ ਜ਼ਰੂਰ ਲਏਗਾ ਖਾਲਿਸਤਾਨ ਹੋਣਾ ਚਾਹੀਦਾ ਪੰਜਾਬ ਵਿੱਚ ਇਨਸ਼ਾਅੱਲਾ ਜ਼ਰੂਰ ਹੋਣਾ ਚਾਹੀਦਾ ਸਾਡੀ ਤੇ ਖੁਆਇਸ਼ ਹੈ ਕਿਉਂਕਿ ਸਿੱਖ ਹੁਣ ਤੱਕ ਮੁਸਲਮਾਨਾਂ ਦੇ ਨਾਲ ਮੁਸਲਮਾਨ ਸਭ ਦੇ ਨਾਲ ਲੇਕਿਨ ਉਹਨਾਂ ਦੇ ਨਾਲ ਅੱਛਾ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ ਉਹਨਾਂ ਦੇ ਨਾਲ ਜ਼ਿਆਦਾ ਜ਼ੁਲਮ ਹੁੰਦਾ ਹੈ ਅਸੀਂ ਤੇ ਕਹਿੰਦੇ ਆ ਕਿ ਨਹੀਂ ਹੋਣਾ ਚਾਹੀਦਾ ਅਸੀਂ ਐਸੀ ਵਾਸਤੇ ਉਹ ਸਾਡੇ ਨਾਲ ਹਨ ਅਸੀਂ ਉਹਨਾਂ ਦੇ ਨਾਲ ਹਾਂ ਖਾਲਿਸਤਾਨ ਜ਼ਿੰਦਾਬਾਦ ਹੋ ਜੂ ਨਾ ਜ਼ਰੂਰ ਖਾਲਿਸਤਾਨ ਜ਼ਿੰਦਾਬਾਦ ਥੈਂਕ ਯੂ ਭਾਜੀ ਖਾਲਿਸਤਾਨ ਬਾਰੇ ਮੈਂ ਪੂਰਾ ਹੱਕ ਚ 3 ਦਿਨ ਪਹਿਲਾਂ ਜੇ ਸਿੱਧੂ ਦਾ ਕੋਈ ਇੰਟਰਵਿਊ ਸੁਣ ਸਕਦਾ
ਸਿਮਰਜੀਤ ਸਿੰਘ ਮੱਕੜ ਨੇ ਇੰਟਰਵਿਊ ਲਿਆ ਸੀਗਾ, ਉਹਦੇ ਵਿੱਚ ਉਹਨੇ ਖਾਲਿਸਤਾਨ ਬਾਰੇ ਜੋ ਫੈਕਟ ਬੋਲੇ, ਮੈਂ ਕਹਿੰਦਾ ਬੁੜਿਆਂ ਤੋਂ ਲੈ ਕੇ ਹੁਣ ਤੱਕ ਜਿੰਨੇ ਸਿੰਗਰ ਆ ਗਏ ਆ ਕਿਸੇ 'ਚ ਹਿੰਮਤ ਨਹੀਂ ਸੀਗੀ ਜਿੰਨਾ ਕੁਝ ਉਹ ਬੋਲ ਗਿਆ ਖਾਲਿਸਤਾਨ ਬਾਰੇ। ਆਪਾਂ ਇੱਥੇ ਪ੍ਰੋਟੈਸਟ ਕਰਦੇ ਆ, ਆਪਾਂ ਨੂੰ ਇੱਥੇ ਖੁੱਲ ਕੇ ਆਪਣੇ ਹੱਕ ਰੱਖਣ ਦੀ ਹੈਗੀ ਆ, ਆਪਾਂ ਕੀ ਬੋਲ ਸਕਦੇ ਆ। ਇੰਡੀਆ ਵਿੱਚ ਆਪਣੇ ਸਟicker ਲੱਗਾ ਹੋਵੇ ਨਾ ਗੱਡੀ ਤੇ ਤਾਂ ਗੱਡੀ ਰੋਕ ਲੈਂਦੇ ਨੇ। ਮੈਂ ਖਾਲਿਸਤਾਨ ਦੇ ਨਾਲ, ਮੇਰੀ ਇੰਡੀਆ ਵਿੱਚ ਜੀਪ ਤੇ ਲੱਗੇ ਹੋਏ ਸੀ ਸਟicker, ਮੇਰੇ ਪ੍ਰੋਪਰ ਝੰਡਾ ਕੇਸਰੀ ਲੱਗਾ ਹੁੰਦਾ ਸੀਗਾ। ਮੈਂ ਰੋਡਾ ਪੋਡਾ ਘੁੰਨਾ ਆ, ਚਾਹੇ ਦਿਲ ਵਿੱਚ ਜੋ ਹੈਗਾ ਨਾ ਅਸੀਂ ਉਹ ਆ। ਨਾਲੇ ਕਿਸੇ ਨੇ ਨਹੀਂ ਕਿਹਾ ਕਿ ਖਾਲਿਸਤਾਨ ਵਿੱਚ ਅਸੀਂ ਹਿੰਦੂ ਮੁਸਲਿਮ ਸਿੱਖ ਇਕੱਠੇ ਨਹੀਂ ਰਹਿ ਸਕਦੇ, ਅਸੀਂ ਇਕੱਠੇ ਰਹਿਣਾ। ਜੇ ਹਿੰਦੁਸਤਾਨ ਕਹਿੰਦੇ ਆ, ਸਾਡਾ ਇੱਕ ਪੰਜਾਬ ਨੂੰ ਖਾਲਿਸਤਾਨ ਕਹਿਣ 'ਚ ਤੁਹਾਨੂੰ ਜਾਂਦਾ ਕੀ ਆ? ਹੁਣ ਕਹਿ ਦੇਣਾ ਮੈਂ ਉਮਰ 'ਚ ਛੋਟਾ, ਜੋ ਮਰਜ਼ੀ ਕਹਿ ਲਓ, ਇਨਸਾਫ ਇਹਦਾ ਵੀ ਨਹੀਂ ਮਿਲਣਾ। ਦੀਪ ਸਿੱਧੂ ਮਰ ਗਿਆ, ਉਹਦਾ ਵੀ ਨਹੀਂ ਮਿਲਣਾ। ਸੰਦੀਪ ਕਬੱਡੀ ਵਾਲਾ ਮਰ ਗਿਆ, ਉਹਦਾ ਵੀ ਨਹੀਂ ਮਿਲਣਾ। ਪਹਿਲਾਂ ਕਿੰਨੇ ਚਲ ਗਏ, ਕਿਸੇ ਦਾ ਇਨਸਾਫ ਨਹੀਂ ਮਿਲਿਆ। ਮੈਂ ਖੁਦ ਕਹਿੰਦਾ, ਮੈਂ ਇਸ ਟਾਈਮ ਕੈਂਡਲ ਮਾਰਚ ਤੇ ਹਾਂ, ਮੈਂ ਖੁਦ ਕਹਿੰਦਾ ਕਿ ਸਾਰਿਆਂ ਨੇ ਭੁੱਲ ਜਾਣਾ। ਥੋੜੇ ਦਿਨ ਹੈ, ਉਹਦੇ ਮਾਂ-ਬਾਪ ਨੂੰ ਹੀ ਪਤਾ ਕਿ ਉਹਨਾਂ ਨੇ ਕੀ ਖੋਇਆ। ਅਸੀਂ ਤਾਂ ਇੱਕ ਸਿੰਗਰ ਖੋਇਆ, ਸਾਨੂੰ ਤੁਸੀਂ ਭੁੱਲਣਾ ਭੁੱਲਦੇ ਤਾਂ ਕੋਈ ਵੀ ਨਹੀਂ ਕਿਸੇ ਨੇ। ਅੱਜ ਤਾਂ ਅਸੀਂ ਅੱਜ ਕਰ ਰਹੇ ਆ, ਇਦਾਂ ਥੋੜੀ ਕਿਸੇ ਨੂੰ ਪ੍ਰੋਪਰ ਅਸੀਂ ਮੋਰੇ ਹੋ ਕੇ ਕਰ ਲੈਣਾ। ਐਵਰੀਬਾਡੀ ਗੋਣਾ ਬਿਜ਼ੀ ਔਨ देयर ਓਨ ਵਰਕਸ ਯਾ। ਸੋ ਅਸੀਂ ਆਪ ਕਹਿੰਦੇ ਆ ਕਿ ਇਹ ਚੀਜ਼ ਜਿਹੜੀ ਇੰਡੀਆ ਦੇ ਵਿੱਚ ਜਿਹੜੇ ਮੋਹਤਵਾਰ ਹੈਗੇ ਨੇ, ਮੈਂ ਗਵਰਨਮੈਂਟ ਨਹੀਂ ਕਹਿੰਦਾ, ਮੋਹਤਵਾਰਾਂ ਨੇ ਜੋ ਕਰਨਾ ਚਾਹੀਦਾ ਉਹ ਕਰਦੇ ਹੀ ਨਹੀਂ। ਚਲੋ ਹੁਣ ਆਪਣੇ ਉਹ ਆਹ 6 ਜਸਟਿਸ ਆ, ਉਹ ਕਹਿੰਦੇ ਸੀ ਐਲਾਨ ਕਰਨਾ ਆ ਪੰਜਾਬ 'ਚ ਰੈਫਰੈਂਡਮ ਕਦੋਂ ਆਉਣਾ ਆ। ਬਿਲਕੁਲ ਕਰਨ, ਅਸੀਂ ਇੱਥੇ ਵੋਟਾਂ ਪਾਈਆਂ, ਇੰਡੀਆ 'ਚ ਸਾਡੇ ਘਰ ਦੇ ਹੈਗੇ, ਅਸੀਂ ਉਹਨਾਂ ਨੂੰ ਕਵਾਂਗੇ ਵੋਟਾਂ ਜ਼ਰੂਰ ਪਾਓ। ਡੈਮੋਕ੍ਰੈਟਿਕ ਰਾਈਟ ਆ ਨਾ ਲੋਕਾਂ ਦਾ। ਬਿਲਕੁਲ ਰਾਈਟ ਆ, ਆਪਾਂ ਇੱਥੇ ਜੇ ਕਰ ਸਕਦੇ। ਇੱਕ ਬਗਾਨੇ ਦੇਸ਼ ਵਿੱਚ ਆ ਕੇ ਸਾਨੂੰ ਇੰਨਾ ਹੱਕ ਦਿੱਤਾ ਹੋਇਆ, ਤੁਸੀਂ ਇੰਨਾ ਰਿਪੋਰਟਿੰਗ ਕਰਦੇ ਹੋ, ਤੁਹਾਨੂੰ ਕਦੀ ਕੋਈ ਕੁਝ ਨਹੀਂ ਕਹਿੰਦਾ। ਤੁਸੀਂ ਗੋਰਿਆਂ ਦੇ ਵੀ ਸਾਰੇ ਪ੍ਰੋਗਰਾਮ ਕਰਦੇ ਹੋ, ਸਿੱਖਾਂ ਦੇ ਵੀ ਕਰਦੇ, ਸਾਰੇ ਕੁਝ ਕਰਵ ਕਰਦੇ ਹੋ, ਸਾਰਾ ਕੁਝ ਅੱਜ ਵੀ ਹੈ ਤੁਸੀਂ ਇੱਥੇ। ਤੁਹਾਨੂੰ ਕਿਸੇ ਨੇ ਰੋਕਿਆ? ਨਹੀਂ। ਪੁਲਿਸ ਨੇ ਸਾਨੂੰ ਕੀ ਕਿਹਾ? ਕਹਿੰਦੇ ਤੁਸੀਂ ਬਸ ਥੋੜਾ ਸਾਈਡ ਤੇ ਹੋ ਕੇ ਚਲੋਗੇ, ਰਾਹ ਦੇ ਦਿਓ, ਦੈਟਸ ਇਟ, ਤੁਸੀਂ ਆਪਣਾ ਪ੍ਰੋਟੈਸਟ ਕਰੋ। ਰੋਕਿਆ? ਉੱਥੇ ਪ੍ਰੋਟੈਸਟ ਕਰਦਿਆਂ ਤੇ ਵੀ ਡਾਂਗਾ ਪੈਣੀਆਂ ਸੀ। ਚਲੋ ਇੱਕ ਜਗਾਰਾ ਛੱਡ ਦਿੰਦੇ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਬੋਲੇ ਸੋਨਿਹਾਲ। ਸਾਡੇ ਦੇਸ਼ ਦੇ ਵਿੱਚ ਬਹੁਤ ਵੱਡਾ ਧੱਕਾ ਹੋਇਆ, ਠੀਕ ਆ, ਤੇ ਸਾਨੂੰ ਬਹੁਤ ਜ਼ਿਆਦਾ ਅਫਸੋਸ ਆ। ਸਾਡਾ ਵੀਰ ਸ਼ੁਭਦੀਪ ਸਿੰਘ ਸਿੱਧੂ, ਠੀਕ ਆ, ਸਿੱਧੂ ਮੂਸੇਵਾਲਾ, ਇਹ ਕਿੰਨਾ ਟਾਈਮ ਹੋਈ ਜਾਊਗਾ? ਸਰਕਾਰ ਕਦੋਂ ਸੁਧਰੂਗੀ? ਸਾਨੂੰ ਜਸਟਿਸ ਚਾਹੀਦਾ, ਠੀਕ ਆ। ਅਸੀਂ ਖੁਸ਼ ਨਹੀਂ ਗਏ, ਠੀਕ ਆ। ਸਾਡਾ ਵੀਰ, ਠੀਕ ਆ, ਮਾਂ ਦਾ ਪੁੱਤ ਗਿਆ ਦੁਨੀਆ ਤੋਂ, ਸਾਨੂੰ ਬਹੁਤ ਜ਼ਿਆਦਾ ਦੁਖੀ ਆ। ਪਰ ਜਿੰਨਾ ਟਾਈਮ ਵੀ ਰਿਹਾ, ਠੀਕ ਆ, ਉਹਨੇ ਕੌਮ ਦੀ ਸੇਵਾ ਕੀਤੀ, ਸੰਤਾਂ ਦੀ ਫੋਟੋ ਲਾਈ ਸੀਗੀ, ਜੋ ਵੀ ਬੋਲਿਆ ਕੌਮ ਦੇ ਵਾਸਤੇ, ਉਹਨਾਂ ਨੂੰ ਨੱਪਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਨਹੀਂ ਨੱਪੇ ਜਾਵਾਂਗੇ। ਸਾਡਾ ਵੀਰ ਸਿੱਧੂ ਗੱਜਦਾ ਸੀ ਤੇ ਗੱਜਦਾ ਰਹੂਗਾ, ਸਾਡੇ ਦਿਲਾਂ 'ਚ ਰਹੂਗਾ। ਅਸੀਂ ਸਿੱਧੂ ਮੂਸੇਵਾਲੇ ਦੇ ਵੈਲੀ ਤੇ ਆਏ ਹੋਏ ਆ ਤੇ ਨਾਲ ਵੀਰਾਂ ਨਾਲ ਗੱਲ ਕਰਦੇ, ਇਹਨਾਂ ਦੇ ਵਿਚਾਰ ਪੁੱਛਦੇ ਆ ਕੀ ਹੋਇਆ ਤੇ ਪੰਜਾਬ ਵਿੱਚ, ਨਾਲੇ ਆਪਣੇ ਵੀਰ ਨਾਲ। ਹਾਂਜੀ, ਇਹ ਬਹੁਤ ਮੰਦਭਾਗੀ ਘਟਨਾ ਹੈ ਘਟੀ ਹੈ। ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਇਹ ਆਪਣੇ ਪੰਜਾਬੀਅਤ ਲਈ ਬਹੁਤ ਹੈ, ਕਿਉਂਕਿ ਇੱਕੋ ਇੱਕ ਇਨਸਾਨ ਸੀਗਾ ਜਿਹਨੇ ਇੰਟਰਨੈਸ਼ਨਲ ਪੱਧਰ ਤੇ ਆਪਣੀ ਪੱਗ ਦੀ ਪਹਿਚਾਣ ਬਣਾਈ ਹੈ। ਲੋਕਾਂ ਨੂੰ ਹੁਣ ਹਰੇਕ ਕੋਈ ਜਾਣਦਾ ਸੀ, ਗੋਰੇ ਕਾਲੇ ਸਾਰਿਆਂ ਦੇ ਵਿੱਚ ਪਤਾ ਸੀ ਕਿ ਪੰਜਾਬੀ ਕਮਿਊਨਿਟੀ ਕੀ ਆ। 2% ਦੇ ਵਿੱਚ ਉੱਠ ਕੇ ਉਹ ਬੰਦੇ ਨੇ ਇੰਟਰਨੈਸ਼ਨਲ ਲੈਵਲ ਤੇ ਇੱਕ ਪੰਜਾਬੀਅਤ ਦਾ ਨਾਮ ਬਣਾਇਆ ਆ। ਬਹੁਤ ਮੰਦਭਾਗੀ ਘਟਨਾ, ਇਹਦਾ ਇਨਸਾਫ ਹੋਣਾ ਚਾਹੀਦਾ ਹੈ। ਇਨਸਾਫ ਹੀ ਸੀ ਕਿਤੇ ਤੋਂ ਮੰਗਦੇ ਆ। ਇੰਡੀਅਨ ਗੌਰਮੈਂਟ ਨੂੰ ਚਾਹੀਦਾ, ਪੰਜਾਬ ਗੌਰਮੈਂਟ ਨੂੰ ਚਾਹੀਦਾ, ਜਦੋਂ ਉਹਨਾਂ ਨੂੰ ਪਤਾ ਕਿ ਐਡਾ ਸਟਾਰ ਬੰਦਾ ਆ, ਉਹਦੀ ਸਿਕਿਉਰਿਟੀ ਘੱਟ ਕੀਤੀ, ਉਹਦੇ ਨੇ ਜਦੋਂ ਉਹਨੂੰ ਆਲਰੇਡੀ ਥ੍ਰੈਟ ਸੀਗਾ ਕਿ ਉਹਨੂੰ ਉਹਦੀ ਸਿਕਿਉਰਿਟੀ ਰਿਮੂਵ ਨਹੀਂ ਕਰਨੀ ਚਾਹੀਦੀ ਸੀ। ਇਹਦੇ ਵਿੱਚ ਜਦੋਂ ਤੱਕ ਸੋਚਦੇ ਕਿ ਗੌਰਮੈਂਟ ਦਾ ਇਹਦੇ ਵਿੱਚ ਵੀਰੇ ਉਹਦੇ ਵਿੱਚ ਗੰਨਾ ਕਿੱਦਾਂ ਦੀ ਵਰਤੀਆਂ ਗਈਆਂ ਨਾ, ਕਿੱਦਾਂ ਉਹ ਸਾਰਾ ਪਲਾਨ ਕਿਹੜਾ ਸੀਗਾ, ਕਿੱਦਾਂ ਉਹਨੂੰ ਇੱਕ ਕਿਸਮ ਦਾ ਬਣਾਇਆ ਗਿਆ ਆ। 3 ਗੱਡੀਆਂ, ਟਾਇਰ ਉਹਦੇ ਬਲੋ ਕੀਤੇ ਆ ਗੱਡੀ ਦੇ। ਅਗਰ ਹਥਿਆਰ ਦੀ ਗੱਲਾਂ ਕਰਦੇ, AK-94 ਉਹ ਤਾਂ ਈਵਨ ਨਹੀਂ ਸੀ, ਕਦੇ ਸੂਰੀ ਮਿਲੀ ਹੈਗੇ ਪੰਜਾਬ ਵਿੱਚ ਹੈਗੇ ਆ, ਹਨਾ। ਇਹ ਕਿਹੜਾ ਸਾਰਾ ਹੈਗਾ ਆ, ਕਿੱਦਾਂ ਹੀ ਦੀਪ ਸਿੱਧੂ ਵੀਰ ਨਾਲ ਹੋਇਆ, ਉਹਦੀ ਇੱਕ ਕਿਸਮ ਦੀ ਪਲਾਨ ਬਣਾਈ ਗਈ ਆ। ਕੋਈ ਕਿਸੇ ਨੂੰ ਰੈਸਟ ਨਹੀਂ ਕੀਤਾ ਗਿਆ, ਉਹਦੇ ਨਾਲ ਆਈ ਜਾਂਦੇ ਆ, ਫਲਾਣੇ ਨੇ ਕਰਤਾ, ਇਦਾਂ ਕਰਤਾ, ਉਦਾਂ ਕਰਤਾ। ਤੁਹਾਨੂੰ ਇਹ ਲੱਗਦਾ ਹੈ ਗਵਰਨਮੈਂਟ ਦਾ ਹੱਥ ਵਿੱਚ ਹੈਗਾ ਆ ਇਹਦੇ ਵਿੱਚ? ਕਿਉਂਕਿ ਕਦੇ ਵੀ ਤੁਸੀਂ ਸੋਚੋ, ਐਡੇ ਬੇਸਿਕਲੀ ਜਿਹੜੀਆਂ ਗੱਡੀਆਂ ਵਾ, ਕਾਲੇ ਸੀਸੇ ਸੀ ਉਹਨਾਂ ਦੇ, ਉਹ ਗੱਡੀਆਂ ਉੱਥੇ ਘੁੰਮ ਰਹੀਆਂ ਸੀਗੀਆਂ। ਉਹ ਜਿਹੜਾ ਇਹਦੇ ਵਿੱਚ ਪੂਰਾ ਪ੍ਰੀ ਪਲਾਨ ਆ, ਕਿਉਂਕਿ ਐਡੀਆਂ ਗੰਨਾਂ ਲੈ ਕੇ ਕੋਈ ਵੀ ਨਹੀਂ ਇਦਾਂ ਘੁੰਮ ਸਕਦਾ ਗਾ, ਪੂਰਾ ਪ੍ਰੀ ਪਲਾਨ ਹੋਇਆ। ਜਿਹੜਾ SHO ਸੀਗਾ ਉਹ ਨਾਕਾ ਵੀ ਲਾ ਸਕਦਾ ਸੀ, ਲੋਣਾ ਹੋਵੇ। ਉਹ ਗੱਡੀਆਂ ਕਿਹੜੀਆਂ ਸੀ ਉਹ ਰੋਕ ਸਕਦੇ ਸੀਗੇ, ਪਿੰਡਾਂ ਤੋਂ ਨਿਕਲਣੀ ਵੀ ਨਹੀਂ ਸੀਗੇ ਗੱਡੀਆਂ। ਉਹ ਇਹਦੇ ਵਿੱਚ ਪੂਰਾ ਪ੍ਰੀ ਪਲਾਨ ਆ ਜੀ। ਇਹਦੇ ਵਿੱਚ ਜਦੋਂ ਵੀ ਕੋਈ ਵੀ ਜਦੋਂ ਸਿੱਖ ਧਰਮ ਦੀ ਕੋਈ ਗੱਲ ਕਰਦਾ ਵਾ, ਉਹਨਾਂ ਨੂੰ ਇਦਾਂ ਹੀ ਦਬਾ ਦਿੱਤਾ ਜਾਂਦਾ। ਜਦੋਂ ਕੋਈ ਵੀ ਪੰਜਾਬੀਅਤ ਦੀ ਗੱਲ ਕਰਦਾ, ਉਹਨਾਂ ਨੂੰ ਇਹ ਇਦਾਂ ਹੀ ਮਾਰ ਦਿੰਦੇ ਆ। ਇਹਨਾਂ ਨੇ 250,000 ਸਿੱਖ ਮਾਰਿਆ, ਹੁਣ ਜੂਨ ਦਾ ਮਹੀਨਾ ਚੱਲਦਾ ਆ, ਤੁਹਾਡੇ ਉਹਦੇ ਬਾਰੇ ਵਿਚਾਰ ਕੀ ਹੈ ਵੀਰੇ?
ਉਹ ਤਾਂ ਜੀ ਉਹਦਾ ਇਨਸਾਫ ਅੱਜ ਤੱਕ ਨਹੀਂ ਮਿਲਿਆ ਹੈਗਾ, ਕਦੇ ਮਿਲਣਾ ਉਹਦਾ ਇਨਸਾਫ? ਉਹਦਾ ਨਹੀਂ ਮਿਲ ਸਕਦਾ। ਇਹਦਾ ਹੱਲ ਕੀ ਹੈ ਫਿਰ? ਇਹਦਾ ਹੱਲ ਇੱਕੋ ਇੱਕ ਬਸ ਆਪਣਾ ਖਾਲਿਸਤਾਨ ਆਪ ਦਾ ਕੰਟਰੀ ਹੋਵੇ ਬਸ। ਖਾਲਿਸਤਾਨ ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ। ਬੋਲੇ ਸੋਨ ਹੈ। ਸੋ ਬੇਸਿਕਲੀ ਸਿੱਧੂ ਮੂਸੇਵਾਲੇ ਨੂੰ ਮੈਂ ਪਰਸਨਲੀ ਜਾਣਦੀ ਆ। ਚਲੋ ਮੈਂ ਤਾਂ ਕੀ ਬੱਚਾ ਉਹਨਾਂ ਦਾ ਫੈਨ ਆ, ਬਟ ਅਸੀਂ ਲਾਸਟ ਈਅਰ ਗਾਣਾ ਸ਼ੂਟ ਕੀਤਾ ਸੀ ਮੋਹ, ਅਸੀਂ ਇੱਥੇ ਸੈੱਟ ਦੇ ਉੱਤੇ। ਉਹ ਜਦੋਂ ਬੰਦੇ ਨੂੰ ਪਰਸਨਲੀ ਜਿੰਨੇ ਉਹਦੇ ਬਾਰੇ ਸੁਣਿਆ ਸੀ, ਜਿੱਦਾਂ ਉਹ ਵੱਡਾ ਆਰਟਿਸਟ ਆ, ਦਿਸ ਐਂਡ ਦੈਟ, ਬਹੁਤ ਲੋਕੀ ਬਹੁਤ ਕੁਝ ਬੋਲਦੇ ਸੀ ਉਸ ਟਾਈਮ ਤੇ, ਬਿਕਾਜ਼ ਉਹਦਾ ਕਾਫੀ ਹਾਈਪ ਸੀ ਉਸ ਵੇਲੇ। ਬਟ ਉਹਨੂੰ ਪਰਸਨਲੀ ਮਿਲਣਾ, ਉਹ ਕਿਸੇ ਨੂੰ ਨਿਆਣੇ ਛੱਡ ਕੇ ਕੋਈ ਸਿਆਣਾ ਬਿਆਨਾ ਕਰ, ਜਿੰਨੇ ਸਾਲ ਸੈੱਟ ਤੇ ਇੰਨਾ ਨਾਈਸਲੀ ਬੁਲਾਉਂਦਾ ਸੀ, ਇੰਨਾ ਨਾਈਸਲੀ ਟ੍ਰੀਟ ਕਰਦਾ ਸੀ। ਇੱਕ ਜਦੋਂ ਨਾਈਸ ਇਮੇਜ ਛੱਡ ਕੇ ਗਿਆ ਸੀ ਦਿਲ ਦੇ ਉੱਤੇ। ਹੁਣ ਜਿੱਦਾਂ ਮੈਂ ਮੇਕਅਪ ਦਾ ਕੰਮ ਕਰਦੀ ਇੰਡਸਟਰੀ 'ਚ, ਆਈ ਵਰਕ ਵਿਦ ਸੋ ਮੈਨੀ ਲਾਈਕ ਸਿੰਗਰਸ, ਆਈ ਵਰਕ ਫॉर द ਮੂਵੀਜ਼ ਐਂਡ ਆਲ ਥੀਸ, ਬਟ ਮੇਰਾ ਉਹਦੇ ਨਾਲ ਜਿਹੜਾ ਐਕਸਪੀਰੀਅੰਸ ਰਿਹਾ, ਜਿੱਦਾਂ ਇਟ ਵਾਸ ਸੋ ਜਿੱਦਾਂ ਮੈਂ ਭੁੱਲਣ ਵਾਲਾ ਨਹੀਂ ਕਦੇ ਵੀ ਹੈਗਾ, ਜਿੱਦਾਂ ਮੈਨੂੰ ਕਦੇ ਲਾਈਫ ਦੇ ਵਿੱਚ ਭੁੱਲਣਾ ਨਹੀਂ ਹੈਗਾ। ਪਰ ਜੋ ਵੀ ਇਹਨਾਂ ਹੋਇਆ, ਜਿੱਦਾਂ ਵੀ ਹੋਇਆ, ਇਟਸ ਵੈਰੀ, ਜਿੱਦਾਂ ਨੋਬਡੀ ਡਿਜ਼ਰਵ ਦੈਟ। ਸੋ ਪਰ ਜਿੱਦਾਂ ਪੰਜਾਬ ਦੇ ਵਿੱਚ ਜਿੰਨਾ ਕੁਝ ਵਧੀ ਜਾ ਰਿਹਾ, ਡੇ ਬਾਈ ਡੇ ਇਟ ਗੈਟਿੰਗ ਵਰਸ ਐਂਡ ਵਰਸ। ਲਾਸਟ ਨਵੰਬਰ ਤੋਂ ਲੈ ਕੇ ਹੁਣ ਤੱਕ ਇਸ 4th ਡੈਥ ਆਈ ਥਿੰਕ ਸੋ ਫਾਰ। ਇਹਦੇ 'ਚ ਮੇਰਾ ਫਰੈਂਡ ਵੀ ਸੋਦੀ ਵੀ ਹੋਈ ਸੀ, ਬਟ ਲਾਈਕ ਹਾਊ ਕੈਨ ਆਈ ਸੇ, ਲਾਈਕ ਜੇ ਤੁਸੀਂ ਇਹ ਚੀਜ਼ਾਂ ਨਹੀਂ ਸਟਾਪ ਹੋਇਆ ਜਾਂ ਕਿੱਦਾਂ ਵੀ ਹੈ। ਮੇਰਾ ਬ੍ਰਦਰ ਇੰਡੀਆ ਦੇ ਵਿੱਚ, ਹੀ 28 ਐਜ਼ ਵੈਲ, ਓਬਵੀਅਸਲੀ ਅਸੀਂ ਇੱਥੇ ਹਾਂ ਜਾਂ ਸਾਰੇ ਜਾਣੇ, ਸਾਨੂੰ ਡਰ ਤਾਂ ਲੱਗਦਾ ਹੀ ਆ। ਗਵਰਨਮੈਂਟ ਨੂੰ ਸੋਚਣਾ ਚਾਹੀਦਾ, ਇੱਦਾਂ ਦੀ ਚੀਜ਼ਾਂ ਨੂੰ ਸਟਾਪ ਕਰਨਾ ਚਾਹੀਦਾ। ਈਵਨ ਕਿ ਸਿੰਗਰਸ ਨੂੰ ਵੀ, ਜੋ ਤੁਸੀਂ ਗਾਉਂਦੇ ਹਥਿਆਰਾਂ ਤੇ ਗਾਉਂਦੇ ਜਾਂ ਕਿੱਦਾਂ, ਠੀਕ ਆ, ਕਰੋ ਜੋ ਮਰਜ਼ੀ ਕਰੋ, ਪਰ ਇੱਕ ਲਿਮਿਟ ਹੋਣੀ ਚਾਹੀਦੀ ਆ। ਇਸ ਤੋਂ ਜ਼ਿਆਦਾ ਤੁਸੀਂ ਇਹਨਾਂ ਚੀਜ਼ਾਂ ਨੂੰ, ਆਮ ਨੋਟ ਸੇਇੰਗ ਦੇ ਪ੍ਰਮੋਟਿੰਗ ਦੈਟ ਪੀਪਲ, ਲੋਕੀ ਲਾਈਕ ਕਰਦੇ ਆ। ਤੁਹਾਨੂੰ ਇਹ ਨਹੀਂ ਲੱਗਦਾ ਹੈ ਗਵਰਨਮੈਂਟ ਦਾ ਹੱਥ ਹੈਗਾ ਇਹਦੇ ਵਿੱਚ? ਕਾਫੀ ਲੋਕਾਂ ਨੇ ਕਿਹਾ ਦੀਪ ਸਿੱਧੂ dies, gets killed in a car crash. Then you have Sandeep, the kabaddi player. Yep. He gets killed, and now you got Sidhu Moosewala, and all of the political ਸੋਚ ਕਿਹੜੀ ਸੀ, ਪੋਲੀਟੀਕਲ ਸੋਚ ਸੀ, ਉਹ very similar ਸੀ ਇੱਕ ਦੂਜੇ ਨਾਲ। They were very connected with the Sikh struggle, Sikh political prisoners। ਕਿਹੜੇ ਸਾਡੇ ਬੰਦੀ ਸਿੰਘ who's been in prison for 40-30 years since the Khalistan movement, they're still sitting in prison after they've finished their prison terms. So they were outspoken about that. They were outspoken about other corruption in Punjab. Do you think it could be a political reason why they ਉਹਨਾਂ ਨੂੰ ਮਾਰਿਆ ਗਿਆ ਹੈ? To be honest with you, ਜਿੱਦਾਂ ਹੁਣ ਆਮ ਪਾਰਟੀ ਆਈ ਆ ਜਾਂ ਕਿੱਦਾਂ ਵੀ ਆ, ਕਿ ਮਾਂ ਪੇਰੈਂਟਸ ਦੇ from day one ਤੋਂ ਵੀ ਨੋ ਵੀ ਲਾਈਕ ਦੇ ਸਪੋਰਟਿੰਗ ਕਰ ਲਈ, ਹਨਾ। ਦੈਨ ਕਾਂਗਰਸ ਆ ਗਈ ਜਾਂ ਕਿੱਦਾਂ ਵੀ ਆ, ਟਾਈਮ ਨਾਲ ਉੱਥੇ ਸਰਕਾਰਾਂ ਚੇਂਜ ਹੁੰਦੀਆਂ ਰਹਿੰਦੀਆਂ ਵਾ, ਬਟ ਉਹਨਾਂ ਨੂੰ ਇਹ ਨਹੀਂ ਸਮਝ ਲੱਗਦਾ ਤੁਸੀਂ ਲੋਕਾਂ ਦੇ ਧੀ ਪੁੱਤ ਮਰਾਉਂਦੇ ਪਏ ਹੋ। ਥੋੜਾ ਸ਼ਰਮ ਕਰੋ, ਲਾਈਕ ਕਮ ਔਨ, ਲਾਈਕ ਇਹਦੇ ਵਾਸਤੇ ਪੈਸਾ ਸਾਰਾ ਕੁਝ ਇੱਥੇ ਰਹਿ ਜਾਣਾ ਵਾ। ਪੋਲੀਟੀਕਲ ਰੀਜ਼ਨ ਹੋ ਵੀ ਸਕਦੇ ਬਿਕੋਜ਼ ਫਸਟ ਹੀ ਜੁਆਇਨ ਦਾ ਕਾਂਗਰਸ, ਪਰ ਉਹਦਾ ਪਰਸਨਲ ਡਿਸੀਜਨ ਸੀ, ਉਹਨੇ ਕੀ ਕਰਨਾ। ਲੋਕੀ ਆਪਾਂ ਅੰਡਰਸਟੈਂਡ ਨਹੀਂ ਕਰਦੇ। ਕਿੰਨੇ ਲੋਕਾਂ ਈਵਨ ਵੀ ਫੈਨਸ ਨੇ ਉਹਨੂੰ ਅਨਫੋਲੋ ਕੀਤਾ ਸੀ, ਕਿੰਨਾ ਕ੍ਰਿਟਿਸਾਈਜ਼ ਹੋਣ ਤੋਂ ਬਾਅਦ ਵੀ ਉਹ ਸਟੈਂਡ ਕਰਦਾ ਸੀ। ਪਰ 2 ਦਿਨ ਪਹਿਲਾਂ ਉਹਨੇ ਇੰਟਰਵਿਊ ਕੀਤੀ ਸੀ, ਉਸ ਇੰਟਰਵਿਊ ਵਿੱਚ ਉਹਨੇ ਐਲਾਨ ਕਰਤਾ ਸੀ ਮੈਂ ਖਾਲਿਸਤਾਨ ਦਾ ਸਪੋਰਟਰ ਆ। ਨਾਲੇ ਉਹਨੇ ਇਹ ਵੀ ਐਲਾਨ ਕੀਤਾ ਸੀ ਉਹ ਸੰਤ ਭਿੰਡਰਾਂਵਾਲਾ ਦਾ ਬਹੁਤ ਵੱਡਾ ਫੈਨ ਸੀ, ਉਹਦੇ ਕੋਲ ਟੈਟੂ ਵੀ ਸੀਗਾ ਉਹਦੀ ਬਾਂਹ ਤੇ, ਐਂਡ ਹੀ ਵਾਸ ਵੈਰੀ ਆਊਟਸਪੋਕਨ, ਐਂਡ ਉਹ ਕਹਿੰਦੇ ਸੀ ਸੰਤਾਂ ਨੂੰ ਬਹੁਤ ਸਲਾਮ ਕਰਦੇ ਆ। ਸੰਤਾਂ ਨੇ ਪੰਜਾਬ ਵਿੱਚ ਕੀ ਕੀਤਾ, ਹੀ ਇਵਨ ਸੈਡ ਇਨ ਹਿਸ ਸੌਂਗ ਪੰਜਾਬ, ਉਸ ਬਿਗਿਨਿੰਗ ਵਿੱਚ ਉਹਨੇ ਸੰਤਾਂ ਦੀ ਗੱਲ ਕੀਤੀ ਐਂਡ ਹੀ ਟਾਕਡ ਅਬਾਊਟ ਖਾਲਿਸਤਾਨ, ਸਿੱਖ ਸੋਵਰਨਟੀ ਇਨ ਪੰਜਾਬ, ਸਿੱਖਾਂ ਦਾ ਹੱਕ ਦੀ ਗੱਲ ਕੀਤੀ ਹੈ ਇਨ ਦੈਟ ਸੌਂਗ ਅਲੋਨ। ਸੋ ਡੂ ਯੂ ਥਿੰਕ ਦੈਟ ਇਹਦੇ ਪਿੱਛੇ ਕੋਈ ਵੱਡੀ ਸਾਜ਼ਿਸ਼ ਹੋ ਸਕਦੀ ਹੈ ਕਿ ਇਹਦੇ ਵਿੱਚ ਇਹਨੂੰ ਇਸ ਕਰਕੇ ਮਾਰਿਆ ਗਿਆ ਹੈ? ਮੈਂ ਚਲੋ ਆਪਾਂ ਇੱਥੇ ਰਹਿੰਦੇ ਆ ਨਾ ਕੰਟਰੀਆਂ ਦੇ ਵਿੱਚ, ਕਿੱਦਾਂ ਵੀ ਆ, ਠੀਕ ਆ, ਸਾਰੇ ਕਹਿੰਦੇ ਖਾਲਿਸਤਾਨ ਠੀਕ ਆ, ਅੰਡਰਸਟੈਂਡ ਕਰਦੇ, ਖਾਲਿਸਤਾਨ ਵੀ ਜ਼ਰੂਰੀ ਆ, ਜਿੱਥੇ ਚਾਹੀਦਾ ਵੀ ਆਪਾਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ, ਇੱਥੇ ਤੱਕ ਆਏ ਆ ਸ਼ਹੀਦੀਆਂ ਪਾਉਂਦੀ ਜਾਂ ਕਿੱਦਾਂ ਵੀ। ਚਾਹਣਾ ਵੀ ਜੋ ਵੀ ਘਟਨਾ ਵਾਪਰੀ ਆ ਬਹੁਤ ਬੁਰੀ ਵਾਪਰੀ ਆ, ਹਨਾ। ਤੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਆਸੇ-ਪਾਸੇ ਭੱਜਣ ਦੀ ਬਜਾਏ ਉਹਨਾਂ ਦੇ ਪਿੰਡ ਤੋਂ, ਉਹਨਾਂ ਦੇ ਘਰ ਤੋਂ ਸ਼ੁਰੂ ਕੀਤੀ ਜਾਵੇ, ਠੀਕ ਆ। ਕਿਉਂਕਿ ਕਈ ਵਾਰੀ ਆਪਾਂ ਆਸੇ-ਪਾਸੇ ਤੁਰੇ ਫਿਰਦੇ ਰਹਿੰਦੇ ਆ, ਠੀਕ ਆ। ਤੇ ਕਿਉਂਕਿ ਜਿਹੜਾ ਇਹ ਪਲਾਨ ਆ, ਇਹ ਦੇਖੋ ਤੁਸੀਂ ਵੀ ਸ਼ੁਰੂ ਕੋ ਘਰੋਂ ਨਿਕਲਿਆ, ਘਰ ਤੋਂ ਹੀ ਬਣਿਆ ਹੋਊਗਾ ਪਲਾਨ, ਉਹ ਪਲਾਨ ਇਦਾਂ ਹੀ ਬਣਾਇਆ ਗਿਆ ਭਾਜੀ। ਤੇ ਸਰਕਾਰ ਤੋਂ ਇਹੀ ਮੰਗ ਕਰਦੇ ਆ ਅਸੀਂ ਵੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਸਟਾਰਟਿੰਗ ਉਹਨਾਂ ਦੇ ਪਿੰਡ ਤੋਂ, ਉਹਨਾਂ ਦੇ ਘਰਾਂ ਤੋਂ ਸਟਾਰਟ ਹੋਣੀ ਚਾਹੀਦੀ ਆ। ਵੀਰੇ ਸਾਰਿਆਂ ਨੇ ਕਿਹਾ ਹੈ ਕਿ ਆਪਣੀ ਸਰਕਾਰ ਆ ਜਿਹੜੀ ਇੰਡੀਆ ਦੀ ਆ, ਉਹਦਾ ਹੱਥ ਵਿੱਚ ਹੈਗਾ ਆ, ਇਹ ਕਿੱਦਾਂ ਇਹ ਸਾਰਾ ਕਰਾਇਆ ਗਿਆ ਆ, ਕੋਈ ਆਮ ਬੰਦਾ ਨਹੀਂ ਕਰ ਸਕਦਾ। ਕਿਹੜੇ ਗੈਂਗਸਟਰ ਆ, ਉਹਨਾਂ ਕੋਲ ਇੰਨੀ ਟ੍ਰੇਨਿੰਗ ਨਹੀਂ ਹੈਗੀ ਕਰਨ ਨੂੰ, ਸਿੱਧੀ ਗੱਲ ਆ ਭਾਜੀ। ਕੰਮ ਕਰਾਇਆ ਹੀ ਗਿਆ, ਇੰਨੀ ਜਲਦੀ ਬੰਦੇ ਕਰਾਇਆ ਕਿ ਨਹੀਂ ਆ? ਕੱਲ ਇਹ ਆ ਗੱਲ ਇਨਸਾਫ ਦੀ ਗੱਲ ਹੁੰਦੀ ਆ। ਤੁਸੀਂ ਇਨਸਾਫ ਕਿਹਦੇ ਤੋਂ ਪੁੱਛਦੇ ਆ, ਤੁਸੀਂ ਕਿਹਦੇ ਤੋਂ ਮੰਗਦੇ ਆ ਇਨਸਾਫ? ਅਸੀਂ ਇਨਸਾਫ ਸਰਕਾਰਾਂ ਤੋਂ ਮੰਗਦੇ ਆ, ਪਰ ਸਰਕਾਰਾਂ ਹੀ ਵੀਰੇ 84 ਤੋਂ ਲੈ ਕੇ ਅੱਜ ਤੱਕ ਮੈਂ ਵੀ ਸ਼ਹੀਦਾਂ ਦੇ ਪਰਿਵਾਰ ਤੋਂ ਆ, ਹਨਾ, ਮੈਨੂੰ ਪਤਾ ਆ। ਉਹ ਤਾਂ ਯਾਰ ਉਹ ਕਿਹੜੇ ਸਿੰਘਾਂ ਨੂੰ ਉਹਨਾਂ ਨੇ
ਮਾਰਿਆ ਆ, ਕੁੜੀਆਂ ਦੀਆਂ ਇੱਜ਼ਤਾਂ ਲੁੱਟੀਆਂ ਆ, ਦਿੱਲੀ ਵਿੱਚ ਇਹਨਾਂ ਨੇ ਖੂਨ ਖਰਾਬਾ ਕੀਤਾ, ਹਜ਼ਾਰਾਂ ਦੇ ਸਿੱਖ ਮਾਰੇ ਇਹਨਾਂ ਨੇ। ਉਹਦੇ ਵਾਸਤੇ ਤਾਂ ਇੱਕ ਬੰਦਾ ਤਾਂ ਇਹਨਾਂ ਨੇ ਫੜਿਆ ਨਹੀਂ ਹੈਗਾ। ਤੁਸੀਂ ਇਹਦੇ ਵਾਸਤੇ ਇਨਸਾਫ ਕਿੱਦਾਂ ਮੰਗਦੇ ਉਹਨਾਂ ਤੋਂ ਯਾਰ ਵੀਰੇ? ਦੀਪ ਸਿੱਧੂ ਦਾ ਨਹੀਂ ਪਤਾ ਲੱਗਾ, ਨੰਬਰ ਭਾਜੀ ਗੱਲ ਇਹ ਆ ਵੀ ਆਪਾਂ ਲੱਗਾ ਅਜੇ ਤੱਕ ਇਸ ਟਾਈਮ ਸਮੇਂ ਦੀ ਗਵਰਨਮੈਂਟ ਤੋਂ ਹੀ ਇਨਸਾਫ ਮੰਗ ਸਕਦੇ ਆ। ਆਪਾਂ ਆਪਣਾ ਜਿਹੜਾ ਫਰਜ਼ ਆ ਆਪਾਂ ਗਵਰਨਮੈਂਟ ਤੋਂ ਇਨਸਾਫ ਮੰਗ ਸਕਦੇ ਆ। ਇਹਦਾ ਹੱਲ ਇਹ ਹੋ ਸਕਦਾ ਖਾਲਸਾ ਰਾਜ ਹੋਵੇ ਪੰਜਾਬ ਵਿੱਚ, ਹੋ ਸਕਦਾ ਭਾਜੀ। ਇੱਕ ਜਗਾੜਾ ਛੱਡ ਦੋ ਖਾਲਸਾ ਰਾਜ ਵਾਸਤੇ। ਖਾਲਿਸਤਾਨ जिंदाबाद खालिस्तान, जिंदाबाद खालिस्तान, जिंदाबाद खालिस्तान, जिंदाबाद खालिस्तान, जिंदाबाद खालिस्तान, जिंदाबाद खालिस्तान, जिंदाबाद। ਤੁਸੀਂ ਸਾਨੂੰ ਦੱਸੋ ਆਪਦੇ ਵਿਚਾਰ। ਬਾਈ ਬਹੁਤ ਦੁੱਖ ਲੱਗਿਆ। ਮੇਰਾ ਪਿੰਡ ਜਮਾ ਉਹਦੇ ਪਿੰਡ ਦੇ ਕੋਲੇ ਆ, ਤੇ ਮੈਂ ਉਹ ਬੰਦੇ ਦੀ ਸੋਚ ਨੂੰ ਵੀ ਐਂ ਕਹਿਣਾ ਵੀ ਕਿਆ ਉਹਦਾ ਮਕਸਦ ਸੀ ਉੱਥੇ ਹਸਪਤਾਲ ਬਣਾਉਣਾ, ਆਪਦੇ ਸ਼ਹਿਰ ਨੂੰ ਉੱਤੇ ਚੱਕਣਾ, ਲੋਕਾਂ ਲਈ ਖੜਨਾ। ਉਹਨੂੰ ਜੇ ਕੋਈ ਬੰਦਾ ਮਿਲ ਜਾਂਦਾ ਉਹਨੂੰ ਹੀ ਪੈਸੇ ਦੇ ਦੇਣੇ। ਉਹ ਆਪਦੀ ਕਮਿਊਨਿਟੀ ਨੂੰ ਇਕੱਠਾ ਕਰਕੇ ਨਾਲ ਲੈ ਕੇ ਜਾਣਾ ਚਾਹੁੰਦਾ ਸੀ। ਮੈਂ 2018 ਦੀ ਗੱਲ 2018 ਦੀ ਗੱਲ ਸੁਣਾਉਣਾ, ਜਦੋਂ ਉਹ ਕੈਨੇਡਾ ਤੋਂ ਹਿੱਟ ਹੋ ਕੇ ਆਇਆ ਸੀ, ਅਸੀਂ ਸਾਰੇ ਉਹਦੇ ਪਿੰਡ ਗਏ। ਉਹ ਬੰਦੇ ਨੇ ਬਾਈ ਐਡਾ ਸਟਾਰ, ਉਹਨੇ ਕੋਈ ਮਾਣ ਨਹੀਂ, ਉਹ ਸਾਨੂੰ ਇਦਾਂ ਮਿਲਿਆ, ਸਾਨੂੰ ਐ ਲੱਗੇ ਸਾਡਾ ਭਰਾ ਆ। ਉਹਨੇ ਹਮੇਸ਼ਾ ਸਾਨੂੰ ਜਦੋਂ ਤਾਂ ਮਾਣ ਦਿੱਤਾ ਆਪਦੀ ਕਮਿਊਨਿਟੀ ਦੇ ਨਾਤੇ। ਦਿਲ ਦਾ ਬਹੁਤ ਵੱਡਾ ਸੀ, ਦਿਲ ਦਾ ਬਾਈ ਬਹੁਤ ਵੱਡਾ ਸੀ, ਪਿਆਰ ਹਰੇਕ ਬੰਦੇ ਨਾਲ ਪਿਆਰ ਕਰਦਾ ਸੀਗਾ, ਪਿਆਰ ਵਾਲਾ ਬੰਦਾ ਸੀ। ਉਹਦੇ ਵਿੱਚ ਉਹਦੀ ਸੋਚ ਬਾਈ ਮੈਂ ਕਹਿੰਦਾ ਐਦਾਂ ਦਾ ਬੰਦਾ ਨਾ ਪੈਦਾ ਹੋਣਾ, ਲਿਵਿੰਗ ਸੌਰੀ ਲੈਜੈਂਡ ਆ, ਤੇ ਲੈਜੈਂਡ ਹੀ ਰਹਿਣਾ ਆ। ਐਦਾਂ ਦਾ ਬੰਦਾ ਨਾ ਪੈਦਾ ਮੈਨੂੰ ਤਾਂ ਨਹੀਂ ਲੱਗਦਾ ਆ ਮਤਲਬ ਆ ਇਹਦੇ ਵਿੱਚ ਹੋਣਾ ਆ। ਰਿਸਪੈਕਟ ਆ ਵੀਰੇ ਇਹ ਗੱਲ ਹੁਣ ਇਹ ਇੱਥੇ ਹੁੰਦੀ ਹੈ ਗੱਲ, ਇਹ ਉਹਦੀ ਕਿਹੜੀ ਸੋਚ ਸੀਗੀ ਨਾ, ਉਹ ਸੋਚ ਤੇ ਪਹਿਰਾ ਲੋਕਾਂ ਨੇ ਦੇਣਾ ਬਾਈ 100%। ਬਹੁਤ ਦਿਲ ਦੁਖਿਆ ਆ, ਟੁੱਟਿਆ ਦਿਲ, ਯਕੀਨ ਨਹੀਂ ਹੁੰਦਾ ਸੀ ਇਦਾਂ ਜਦੋਂ ਦੇਖਦੇ ਹੀ ਫਿਰ ਵੀ ਇਹ ਯਾਰ ਸੱਚ ਹੋ ਗਿਆ। ਦੂਸਰੀ ਗੱਲ ਇਹ ਆ ਕਿ ਨਾ ਇਨਸਾਫ ਦੀ ਗੱਲ ਆ, ਇਨਸਾਫ ਜ਼ਰੂਰੀ ਬਹੁਤ। ਪਰ ਇਨਸਾਫ ਕਿਹਦੇ ਤੋਂ ਤੁਸੀਂ ਮੰਗਦੇ ਆ? ਬਾਈ ਸਰਕਾਰ ਤਾਂ ਮੈਨੂੰ ਲੱਗਦਾ ਨਹੀਂ ਇਨਸਾਫ ਕਰੂ। 84 ਤੋਂ ਲੈ ਕੇ ਅੱਜ ਤੱਕ ਉਹਨੇ ਕੋਈ ਇਨਸਾਫ ਦਿੱਤਾ? ਉਹਦਾ ਬਸ ਚਾਲਾਂ ਕਰਦੇ ਆ, ਕਦੇ ਕਿਹਦਾ ਨਾਮ ਐਡ ਕਰ ਦਿੰਦੇ ਆ। ਦੀਪ ਸਿੱਧੂ ਦਾ ਇਨਸਾਫ ਦਿੱਤਾ, ਉਹ ਕਬੱਡੀ ਪਲੇਅਰ ਮੁੰਡੇ ਦਾ ਆਪਣੇ ਸੰਦੀਪ ਦਾ ਸਾਫ਼ ਦਿੱਤਾ ਕਿ ਉਹ ਇਨਸਾਫ ਨਹੀਂ ਸਾਨੂੰ ਮਿਲਿਆ। ਉਹੀ ਸੀ ਅੱਜ ਕਹਿਣ ਆਇਆ ਤੇ ਵੀਰਾਂ ਨੂੰ ਕਿਹੜਾ ਇਨਸਾਫ ਤੁਸੀਂ ਮੰਗਦੇ ਆ, ਪਹਿਲਾਂ ਤੁਸੀਂ ਇਹ ਕਲੀਅਰ ਕਰੋ ਕਿਹਦੇ ਤੋਂ ਤੁਸੀਂ ਇਨਸਾਫ ਮੰਗਦੇ ਆ। ਕਿ ਇਨਸਾਫ ਆ ਉਹਦੇ ਤੋਂ ਮੰਗਣਾ ਚਾਹੀਦਾ ਕਿ ਤੁਹਾਨੂੰ ਮਾੜਾ ਮੋਟਾ ਭਰੋਸਾ ਹੋਵੇ ਸਾਨੂੰ ਮਿਲਣਾ ਇਨਸਾਫ, ਹਨਾ। ਪਰ ਇਹਦਾ ਹੱਲ ਕੀ ਆ ਵੀਰੇ? ਕਿਹੜਾ ਆ ਪੰਜਾਬ ਦੇ ਹਾਲਾਤ ਬਣੇ ਹੋਏ ਆ, ਇਹਦਾ ਬਾਈ ਹੱਲ ਮੈਨੂੰ ਲੱਗਦਾ ਲੋਕਾਂ ਨੂੰ ਹੁਣ ਸਮਝਦਾਰ ਹੋਣਾ ਪੈਣਾ, ਲੋਕਾਂ ਨੂੰ ਇਕਜੁੱਟ ਹੋਣਾ ਪੈਣਾ। ਆਪਣੀ ਕਮਿਊਨਿਟੀ ਨੂੰ ਆਪਦਿਆਂ ਨਾਲ ਹੀ ਨਾ ਮਾਰੀ ਜਾਓ, ਆਪਦਿਆਂ ਨੂੰ ਨਾ ਨਫ਼ਰਤ ਕਰੀ ਜਾਓ। ਆਪਾਂ ਨੂੰ ਜਿਹੜੀ ਨਫ਼ਰਤ ਦੀ ਭਾਵਨਾ ਦਿਲ ਚੋਂ ਕੱਢਣੀ ਪੈਣੀ ਆ, ਆਪਦੇ ਲੋਕਾਂ ਨਾਲ ਖੜਨਾ ਪੈਣਾ, ਆਪਦੀ ਕਮਿਊਨਿਟੀ ਨੂੰ ਇਕੱਠਾ ਹੋਣਾ ਪੈਣਾ। ਲੋਕ ਬਈ ਟੁੱਟੇ ਹੋਏ ਆ, ਇੱਕ ਇੱਧਰ ਨੂੰ ਚੱਲ ਜਾਂਦਾ, ਇੱਕ ਇੱਧਰ ਚੱਲ ਜਾਂਦਾ, ਇੱਕ ਇੱਧਰ ਇਕੱਠੇ ਨਹੀਂ ਹੁੰਦੇ ਲੋਕ। ਜਦੋਂ ਆਪਾਂ ਆਪਦੀ ਆਵਾਜ਼ ਉਠਾਉਣ ਲੱਗੇ ਤੇ ਆਪਾਂ ਬੋਲਣ ਲੱਗੇ, ਸਭ ਕੁਝ ਮਿਲੂਗਾ, ਇੱਥੇ ਹੀ ਮਿਲੂਗਾ। ਆਪਣੇ ਲੋਕ ਇੱਕ ਦੂਜੇ ਤੋਂ ਥੋੜਾ ਨਫ਼ਰਤ ਪਤਾ ਨਹੀਂ ਕਾਹਦੀ ਭਾਵਨਾ ਆ, ਹਨਾ। ਆਪਾਂ ਨੂੰ ਹਮੇਸ਼ਾ ਹਰੇਕ ਚੀਜ਼ ਤੋਂ ਖੁਸ਼ ਹੋਣਾ ਚਾਹੀਦਾ ਆ। ਅੱਜ ਆਪਣਾ ਭਰਾ ਸਾਡੇ ਵਿੱਚ ਨਹੀਂ ਰਿਹਾ, ਸਾਡਾ ਸਾਰਿਆਂ ਦਾ ਇੰਨਾ ਦਿਲ ਟੁੱਟਿਆ ਯਾਰ, ਜਦ ਯਕੀਨ ਨਹੀਂ ਹੁੰਦਾ ਬਾਈ। ਹਜੇ ਤੱਕ ਇਦਾਂ ਲੱਗੀ ਜਾਂਦਾ ਵੀ ਸੱਚ ਹੋ ਗਿਆ। ਕੀ ਬੋਲਾਂ ਬਸ ਯਾਰ। ਪਤਾ ਇਹ ਹਾਲ ਆ ਖਾਲਸਾ ਰਾਜ ਆਵੇ ਪੰਜਾਬ ਵਿੱਚ, ਸਿੱਖਾਂ ਦਾ ਰਾਜ। ਖਾਲਿਸਤਾਨ 100%। ਮੈਂ ਚਾਹਣਾ ਹਨਾ ਵੀ ਆਪਦਾ ਰਾਜ ਹੋ, ਬੰਦੇ ਦਾ ਘੱਟੋ ਘੱਟ ਬੰਦਾ ਐ ਤਾਂ ਸੋ ਕਿ ਵੀ ਡੈਮੋਕ੍ਰੇਸੀ ਆ, ਨਾਮ ਦੀ ਡੈਮੋਕ੍ਰੇਸੀ ਨਹੀਂ ਹੋਣੀ ਚਾਹੀਦੀ। ਲੱਗੇ ਬੰਦਾ ਰਹਿ ਰਿਹਾ। ਹੁਣ ਆਪਾਂ ਸਿੱਖਾਂ ਦੇ ਅਸੂਲਾਂ ਤੇ, ਖਾਲਸੇ ਦੇ ਅਸੂਲਾਂ ਤੇ, ਹਨਾ, ਰੂਲਸ ਹੋਣ ਹਨਾ, ਸਾਰਿਆਂ ਵਾਸਤੇ ਇਨਸਾਫ ਹੋਵੇ, ਕਿ ਨਾਲ ਧੱਕਾ ਨਾ ਹੋਵੇ, ਹਰੇਕ ਬੰਦਾ ਆਪਦੀ ਹੈਪੀ ਲਾਈਫ ਰਹਿ ਸਕੇ। ਹਾਂਜੀ ਵੀਰੋ, ਅੱਜ ਅਸੀਂ ਇੱਥੇ ਸਿੱਧੂ ਮੂਸੇਵਾਲੇ ਦੇ ਰੈਲੀ ਤੇ ਆ, ਨਾਲੇ ਤੇ ਸਾਡਾ ਵੀਰ ਸਾਨੂੰ ਟੱਕਰੇ ਇੱਥੇ, ਉਹਨਾਂ ਨੇ ਸਾਡੇ ਨਾਲ ਗੱਲ ਕਰਨੀ ਹੈ ਸਿੱਧੂ ਮੂਸੇਵਾਲੇ ਤੇ। ਵੀਰੇ ਤੁਹਾਡੇ ਵਿਚਾਰ ਕੀ ਹੈ ਸਿੱਧੂ ਮੂਸੇਵਾਲੇ ਤੇ? ਭਾਈ ਆਪਣੀ ਜਿੰਦ ਜਾਨ ਸੀ, ਜੋ ਹੋਇਆ ਸਰਕਾਰਾਂ ਦੇ ਕਹਿਣ ਤੇ ਹੋਇਆ, ਧੱਕਾ ਹੋਇਆ ਬਸ। ਜੋ ਹੋਇਆ ਧੱਕਾ ਹੋਇਆ ਹੈ। ਜੇ ਇਹਨਾਂ ਨੇ ਆਪਣੀ ਸਿਕਿਉਰਿਟੀ ਲੈਣੀ ਸੀ ਤਾਂ ਰੋਲਾ ਪਾਉਣ ਦੀ ਕੀ ਲੋੜ ਸੀ? ਕਿਉਂ ਲਈ ਸਾਡੇ ਤੋਂ ਸਿਕਿਉਰਿਟੀ? ਹੁਣ ਕਿਹੜੀ ਆਹ ਜਸਟਿਸ ਆ, ਇਹ ਕਿਤੇ ਤੋਂ ਮੰਗਣੀ ਹੈ ਤੁਸੀਂ? ਜਸਟਿਸ ਮਿਲਣੀ ਨਹੀਂ, ਇਹ ਲੈਣੀ ਪੈਣੀ ਆ। ਉਹ ਕਿੱਦਾਂ ਲੈਣੀ ਆ? ਆਪਾਂ ਕੈਂਡਲ ਮਾਰਚ ਕੱਢ ਰਹੇ ਆ, ਉੱਥੇ ਵੀ ਇੰਡੀਆ ਵੀ ਮਾਂ ਪਿਓ ਨੂੰ ਜਿੱਦਾਂ ਅੱਜ ਅਮਿਤ ਸ਼ਾਹ ਤੋਂ ਗਏ ਆ, ਹੈ ਉਹ ਲੈਣ ਗਏ ਆ, ਉਹ ਆਪਣੀ ਰਿਕੁਐਸਟ ਕਰਨ ਗਏ ਆ, ਬਟ ਨਹੀਂ ਮਿਲਣੀ। ਇਹ ਆਪਣਾ ਸਰਦਾਰਾਂ ਨੂੰ ਹਮੇਸ਼ਾ ਹੱਕ ਕਹਿਣ ਤੇ ਨਹੀਂ ਮਿਲਿਆ, ਇਹ ਖੋਣਾ ਹੀ ਪਿਆ, ਲੈਣਾ ਹੀ ਪਿਆ, ਆਪਣੇ ਦਮ ਤੇ ਲੈਣਾ ਪਿਆ, ਇਹ ਲੈਣਾ ਹੀ ਪਊਗਾ। ਜਿਹੜਾ 84 ਦਾ ਇਨਸਾਫ ਉਹ ਤਾਂ ਅੱਜ ਤੱਕ ਮਿਲਿਆ ਨਹੀਂ ਹੈਗਾ, ਅਸੀਂ ਇਨਸਾਫ ਉਹੀ ਮੰਗਦੇ। ਅਸੀਂ ਉਹ ਅੱਜ ਤੱਕ ਰਿਕੁਐਸਟਾਂ ਕਰਦੇ ਆ ਗਏ, ਮਿੰਨਤਾਂ ਕਰਦੇ ਆ ਗਏ, ਕੋਈ ਆ ਜਾਏ, ਕੋਈ ਅੱਗੇ ਨਹੀਂ ਆਇਆ ਹੈ। ਬਟ ਹੁਣ ਅੱਗੇ ਆਣਾ ਪੈਣਾ, ਨਹੀਂ ਕੋਈ ਅੱਗੋਂ ਹੋਗਾ। ਦੀਪ ਭਾਈ ਚਲਾ ਗਿਆ, ਨੰਗਲ ਚਲਾ ਗਿਆ ਹੈ, ਹੁਣ ਸਿੱਧੂ ਭਾਈ ਚਲਾ ਗਿਆ, ਫਿਰ ਏਦਾਂ ਦਾ ਰੋਜ਼ ਕੋਈ ਨਾ ਕੋਈ ਜਾਈ ਜਾਊਗਾ। ਪੋਲੀਟੀਕਲ ਅਸੈਸੀਨੇਸ਼ਨ ਹੋਈ ਹੈ ਤੁਹਾਡੇ ਸਾਹਮਣੇ? ਬਿਲਕੁਲ। ਓਕੇ, ਥੈਂਕ ਯੂ। ਚਲੋ ਫਿਰ ਇਸੇ ਤਰ੍ਹਾਂ ਦੇ ਵੀਰੇ ਭਾਈ ਜੀ ਕੋਈ ਨਾ ਕਿਸੇ ਨੂੰ ਅੱਗੇ ਆਣਾ ਪੈਣਾ ਹੈ। ਜਦੋਂ ਪਹਿਲਾਂ ਹੈ ਦੀਪ ਭਾਈ ਨੂੰ ਕਿਹਾ ਤਾਂ ਸਿਮਰਜੀਤ ਸਿੰਘ ਮਾਨ ਨਾਲ ਜੜਿਆ ਹੈ, ਉਹ ਬੜੀ ਚੜ ਗਿਆ ਹੈ। ਨੰਗਲ ਹਣੀਆਂ ਵੈਸੇ ਖੇਡਦੀ ਬੜੀ ਚੜ ਗਿਆ
ਹੈ ਹੁਣ ਜਦੋਂ ਇਹ ਬਾਈ ਨੂੰ ਕਹਿਤਾ ਸੰਗਰੂਰ ਦੀ ਚੋਣ ਹੋਣੀ ਹੈ ਜ਼ਮੀਨੀ ਚੋਣ ਇਹ ਬਾਈ ਦਾ ਪਤਾ ਲੱਗ ਗਿਆ ਵੀ ਇਹ ਸਿਮਰਜੀਤ ਸਿੰਘ ਮਾਨ ਨਾਲ ਆਣਾ ਤੇ ਇਹਦੀ ਹੱਤਿਆ ਕਰਤੀ ਇਹ ਦੇਖਦੇ ਆ ਜਿਹੜਾ ਪੰਥ ਨਾਲ ਜੁੜਿਆ ਇਹ ਉਹਨੂੰ ਵੀ ਬਲੀ ਚੜਾ ਦਿੰਦੇ ਆ ਨਹੀਂ ਭਾਜੀ ਨਹੀਂ ਇਦਾਂ ਨਹੀਂ ਚੱਲੂਗਾ ਪੰਥ ਕਦੀ ਨਾ ਕਦੀ ਫਿਰ ਇਹ ਕਹਿੰਦੇ ਆ ਖਾਲਿਸਤਾਨ ਤਾਂ ਫਿਰ ਮੰਗਾਂਗੇ ਹੀ ਅਸੀਂ ਹੁਣ ਮੰਗਾਂਗੇ ਹੀ ਅਸੀਂ ਭਾਜੀ ਇਹ ਮਜਬੂਰ ਕਰਦੇ ਆ ਸਾਨੂੰ ਇਹ ਮਜਬੂਰ ਕਰਦੇ ਆ ਭਾਜੀ ਇਹ ਮਜਬੂਰ ਨਾ ਕਰਨ ਸਾਨੂੰ ਜੇ ਕਰਨਗੇ ਤਾਂ ਅਸੀਂ ਆਪਣਾ ਹੱਕ ਲੈ ਕੇ ਹੀ ਲਾਂਗੇ ਜਿੱਦਾਂ ਮਰਜ਼ੀ ਫਿਰ ਚਾਰੇ ਤਰੀਕੇ ਨਾਲ ਬੰਦਾ ਕਰੇ ਕੰਮ ਫਿਰ ਤੁਹਾਨੂੰ ਪਤਾ ਹੀ ਹੈ ਵੀ ਬੰਦਾ ਪਿਆਰ ਨਾਲ ਸ਼ੌਂਕ ਨਾਲ ਲੜ ਜੇ ਡੰਡੇ ਨਾਲ ਫਿਰ ਤਾਂ ਕਰਾਂਗੇ ਅਸੀਂ ਸਹੀ ਗੱਲ ਹੈ ਵੀਰੇ ਓਕੇ ਥੈਂਕ ਯੂ ਓਕੇ ਬ్రో ਥੈਂਕ ਯੂ ਓਕੇ Guys, we just at the Sidhu Moosewala rally and we're just here with one of the brothers who we've been approached by him and he wants to speak to us and say a few words about Sidhu Moosewala. All right, listen, you can feel it. You can feel the emotion. We actually thought there wasn't many people. When you see the song, there's a lot of following. But all I want to say is, we've lost one Sidhu. We've lost Deep Sidhu. Yeah? There'll be another Khalsa. There'll be another Punjabi boy. Guru Gobind Singh Ji will keep sending them. We'll keep sending him. Keep sending him. But we cannot be silent. Do not be scared of the system. Do be not scared of any car. This car, we are Guru Gobind Singh the 4G. And you know what? They can carry on. There's kids here. My kids here, right? We will carry on. Right? All our lives. All right? Doesn't matter where we are, what country we're in, they cannot put us down. Right? The Marani tried to put us down, took the leap thing, right? The Hindus have tried it, the system's trying it, but no way. No right? way. No way. Right? Waheguru Ji ka Khalsa. Waheguru Ji ki Fateh. Khalistan! Khalistan! Zindabad! Government got scared, yeah. They got scared because he started speaking to Simajit Law, yeah. Right. If he started speaking to Simajit Law, yeah, Simajit Law, and they got shook. They got shook. They're gonna say, listen, if Moosewala jumped onto Khalistan, Moosewala wasn't about Khalistan. He was like, listen, I want the Raj of Maharaja Ranjit Singh, Ranjit Singh, yeah. He wanted that Raj. The pure. But what was that Raj? It was a pure Raj. Where Fairness, everyone was equality. friendly. Yeah, no bullshit no more. Oh, everyone was friendly then. Everyone was friendly. Muslims, Christians, Hindus, Kore, Joviya, bro. Everyone's friendly, bro. No. It's India government, but they were scared, bro. Yeah. That's all it was. They took out the biggest banda in the world right now for Sikhs. Yeah. At this moment of time, they got Jaggi, yeah. Then they done the kabaddi player. Then they done Deep. Now they done Sidhu. Are you mad? These are shook. And they done the 250. They know shit's gonna happen. And they done the 250,000 shaheeds that they made during 1949. Yeah. And look, they done it just before. What do you think is gonna happen? What this was not gonna happen today? You made us more gusse. Yeah. And do you think that the Khalistan movement in the whole of the world has come kind of stronger as well still? Bro, we are, listen, okay, cool, we don't follow it as much, but you know, this makes us want to. You know why? It's pushed us. No, yeah, it does. It does. Bro, I want to put a plug on, I want to do everything, I want to do it, but I need, you know, it's when everyone follows, every single man, every single thing, when we're all together, we're the strongest. Are we gonna get a Khalistan Jakarta today? Yeah, you are. Khalistan! Zindabad! Khalistan! Zindabad! Khalistan! Zindabad! Raj Karega! Raj Karega! Raj Karega! We're at the Sidhu Moosewala rally today and we've just bumped into Injection. We're going to have a quick chat with him and see what our brother's saying. Yeah, man, it's good to see the turnout here. A lot of support. You know, in a way, it's a bit sad. People playing here, playing all the music in their cars, driving up and down. You see all these pictures. And you know, at one point I had a bit of a lump in my throat because I thought, he's a young lad. You know, he got taken away. But I can understand if he had other siblings and that. You know, he's on his own. You know, and it makes you think like his mum and dad. You know, tomorrow when they're at an old age, who's going to look after them? You know, I've got parents of my own, and I think to myself, you know, it's myself at the moment. I'm trying my best to try and support my family, and I think, imagine if I wasn't there, how my family would survive, and you know, it makes you think like that. But what the government's done, man, it's a dirty move, man.
it's a very dirty move what this government's gone and done. But that's not only with him. We've had this discussion about Deep Sidhu as well before, and then Sandeep as well, the kabaddi player that they've actually they orchestrated that as well. So you know what it is, but look, people out up in the Punjabi, yeah, they're pretty straightforward. I don't want to make it sound in a rude way, but they're dumb, yeah, but not in a bad way. They sit this out there, yeah. And what they get shown, they believe. Yeah. They need to start using their brains a little bit more and start working things out. And they need to put two and two together. Look, you've got Sidhu Moosewala that approached Simran. Simranjit Maan, yeah. He approached them only literally a few weeks before. Yeah. They had basically agreed that, listen, he said, I'm going to support you lot 1,000,000%. He goes, I'm going to support you lot, yeah. Right. He even gave a speech. In that speech, he said, I'm going to support Khalistan 100%. Yeah, Deep Sidhu done the same. They took out Deep Sidhu. Look at the way they took out Deep Sidhu, bro. The evidence didn't even stack up. The way his body was, the way the accident happened, his body was lying face the opposite direction in the back. They played it really well, yeah. Yeah, it was just done totally. It was just messed up, yeah. Even with this one, the way they done it, bro. The weapons used were military grade weapons. They weren't even your normal weapons you can buy off the street. A94s. Yeah. You understand what I'm saying? I know it, bro. Listen, they're naughty weapons, bro. Trust me, I know, yeah? So what I'm saying to you is, look, these people, the firearms they've used, the next level. The way they've done it, they've gone there, they've taken out his tires first. Now listen, I know a lot of people down that route that go down that route and they do this kind of work. And I'll tell you one thing, they come straight up on a motorbike, bang, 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 and then they go. Simple, yeah? Couple of Glocks, 9mm, whatever, they do the job and they go. Rebors, rifles, whatever, yeah? Pistols, you name it. They won't be carrying AN-94s. No way. You know, and they won't be taking out tires first. What they've gone and done is they went and took out the tires first, thinking his case has got bulletproof windows. They had two cars, one car in front and one car behind. What was the reason behind that? You understand what I'm saying? It's like a military style operation, basically. Brother, you think to yourself, this is the ultimate one now, yeah? If Moosewala had stood up for Khalistan, if he had stood up for Khalistan, you imagine the followers that you would have had. But half of the Janta nowadays, you ask anybody here who sounds generic Pindrawala is, any of the youngsters, they won't know. You ask them about Khalistan, they will say no. The reason for that is because this has been drummed into their heads by their parents. But if these people were following Moosewala was standing for Khalistan, and he was standing for some generic Pindrawala Soch, yeah, all these youngsters will be supporting him. And you imagine how many youngsters would have stood up, Hindu, Muslim, everyone. Sikh, Bode, Kali, you name it. The amount of supporters he got, bro, India would have been finished. We would have got Khalistan within 5 years. You understand? They took him out, bro. This is a very political decision what they've done. Very political move. The Janta need to fucking wake up. People need to wake up and then wake up and do something about this. Because you lot can sit down and stay like muppets for the rest of your lives, or you can wake up and do something. We are warriors. The blood that goes through our veins is a warrior bloodline. You understand? We're not Gulams. We're not born to be fucking Gulams. We're born to be fucking Raji. That's who we are. You understand? It's in our fucking bloodline. When we walk, we fucking take an army with us. We don't fucking follow. Exactly. That's what we need to fucking do. That's some straight up words, my brother. Thank you for speaking to us. No problem, brother. Yeah, see you around, my brother. Yeah, love. Take care. I think a lot of people don't understand, yeah, for like a lot of people growing up in Southall who aren't very fluent in Punjabi, he bridged that gap, yeah? And like, he brought tailored Punjabi to the forefront across the masses. You know, you go to America, you had one of the biggest hip hop artists, Burna Boy, crying because of his death. Yeah. He's touched millions. Yeah. 5, 10, 15, 20 years from now, people will be discovering his music and it'll still be a hype. Yeah. What do you think then? What's the solution to it? Do you think it was a political assassination, my brother? I'll be honest with you, we can't tell. Yeah. You can't tell. No. Well, how can you tell? AK-94s flying around, bro, in Punjab, and this. It was an N94. It was a Russian one. Yeah. A lot of people are saying is because he was his manager killed someone, and people are saying he was joined with him. That's what a lot of people are saying. Yeah, but where's that? I don't know if it's political. I can't say that, isn't it? You know what I mean? Okay, I'll give you another example. Yeah. The incident happened. The superintendent of that area, the police, the guy that's charged the police. Hold on. Yeah, sorry. He turns up, yeah, and he doesn't cordon off any of the roads. I agree. Fly out there. Punjab police is in Gali. Because of what they do, yeah. But whatever they do is in accordance. So what I heard is, yeah, a month before they caught someone who's part of the gang who was doing reconnaissance in the village. Delhi police caught him and they sent the news to Punjab police, but Punjab police did nothing with it. That's what I heard. Yeah. So I mean, if it's political, then obviously he's a very influential. Yeah. But don't you think it's a coincidence that Deep Sidhu spoke about Sikh political issues and he ends up dead? Deep Sidhu, then you had Sandeep Singh, who was another kabaddi player who was actually talking about Sikh political issues,
who is well known to be speaking about Sikh issues in general. Yeah. He ends up dead. No one gets caught. Now you got Sidhu Moosewala. He speaks about it. He gets killed. And let's go back to 1984. From that time, 20 years on, Sikhs that were speaking out about injustices, about discrimination, they were answered with basically them being picked up and killed. Of course. So there's a sequence going on from one side from 1984 going up till now, where people that whoever speaks up, whoever has a voice, whoever opinions themselves, whoever speaks up for other people as well ends up dead. And then at the end of it, there's an investigation, and at the end of that investigation, it comes down to, sorry, we don't know who they were. If they were some people, some gangsters, and then okay, we're going to throw them in prison now. And then those gangsters never seen again. And then somehow they're killing more people from a cell inside a high security. I agree. If it's political, then it's a very hard conversation to have. How do you change a government? You know what I mean? Well, it's there has been a referendum that's been going on. There's been a lot of pushing for the Sikhs to have an independent, sovereign nation for everybody, not just for Sikhs, for the Hindus, for the Christians. Imagine if we can feed the world, if we had our own country, what we could do with it. I agree, definitely. If we can open up hospitals, now example being the farmers' protest, they had free medicine, they had a gym in there, they had food supply, everlasting, they had every single thing you can imagine. It was like a hub, free stuff being handed out, clothing, medical supplies, everything, right? You had the communities come together. There was diversity, there's people joining up, different religions all coming together. If we can establish that for 1 year, imagine what we can do with our own country. Doesn't it? Then you have that thought in your mind. I agree what you're saying. The GDP of Punjab alone is enough. If central government doesn't take it, then of course, they done a study in the UK and they found out that the Sikhs were the most giving. We give about 3 times more than any other person from any other community, right? So that's coming back to that. If we had our own country, why shouldn't we chat to the UN and say, listen? No, I fully agree with that, Baji. Okay. It was pre-1947, Anandpur Sada Mata, it was discussed in Parliament. It was discussed. Yeah. And then after that, so all of a sudden it became a terrorist topic. Why? You know what I mean? Exactly. Right? And Ranjit Singh's Raj was Khalistan, if you talk about it. Shere Punjab, yeah. So yeah, exactly. Are we going to get a Khalistan Jakarta today? Khalistan! Zindabad! Khalistan! Zindabad! Bole Sonhal! Sat Sri Akal! Thank you,